भाई कन्हैया जी बिरध घर जो कि नेड़े गुरुद्वारा भाई मंजी साहब रोड सुल्तानविंड श्री ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਹੈ। ਇੱਥੇ ਬੇਸਹਾਰਾ ਬਜ਼ੁਰਗਾਂ, ਯਤੀਮ ਬੱਚਿਆਂ, ਗਰੀਬ ਅਤੇ ਜ਼ਰੂਰਤਮੰਦ ਪਰਿਵਾਰਾਂ ਦੇ ਲੜਕੇ ਅਤੇ ਲੜਕੀਆਂ ਦੇ ਸਮੂਹ ਇੱਕ ਆਨੰਦ ਕਾਰਜ ਕਰਵਾਏ ਜਾਂਦੇ ਹਨ। ਸਾਡੀ ਟੀਮ ਨੇ ਬਿਰਧ ਘਰ ਦਾ ਦੌਰਾ ਕੀਤਾ। ਪੇਸ਼ ਹੈ ਪੰਜਾਬ ਪਲਸ ਦੀ ਟੀਮ ਵੱਲੋਂ ਇੱਕ ਰਿਪੋਰਟ। ਜਿਹੜਾ ਤੁਸੀਂ ਬਿਰਧ ਆਸ਼ਰਮ ਚਲਾ ਰਹੇ ਹੋ, ਇਹ ਕਿਹਨਾਂ ਵੱਲੋਂ ਸਥਾਪਿਤ ਕੀਤਾ ਗਿਆ ਸੀਗਾ ਤੇ ਕਿੰਨਾ ਚਿਰ ਹੋ ਗਿਆ ਇਸ ਨੂੰ? ਬੇਨਤੀ ਇੱਦਾਂ ਜੀ, ਇਹ ਜਿਹੜੀ ਹੈਗੀ ਪ੍ਰੋਗਰਾਮ ਤੇ ਜਿਹੜਾ ਸੀ ਬਿਰਧ ਘਰ ਦਾ ਜਿਹੜਾ ਇਹ ਤੇ ਦੱਸਦਾ ਸੀ, ਪਰ ਮੇਰੇ ਫਾਦਰ ਸਾਹਿਬ ਨੇ ਜਿਹੜਾ ਵਾ ਉਹਨਾਂ ਨੂੰ ਉਹ ਮੈਨੂੰ ਆਂਦੇ ਕਿ ਸਾਧੂਆਂ ਸੰਤ ਕੇ ਮਹਾਂਪੁਰਖ ਕੋਲੋਂ ਨੀਂਹ ਪੱਥਰ ਖਾਓ, ਪਰ ਮੇਰੇ ਮਨ ਦਾ ਜਿਹੜੇ ਵਿਚਾਰ ਹੈ ਮੁੜ ਤੋਂ ਹੀ ਬੜੇ ਨਵੇਖੇ ਰਹੇ ਆ। ਮੈਂ ਸਮਝਦਾ ਹਾਂ ਇੱਕ ਮਾਂ ਪਿਓ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਰਹਿਬਰ ਨਹੀਂ ਹੈਗਾ, ਭਾਵੇਂ ਦੁਨੀਆ ਦੇ ਕਿੱਡਾ ਵੀ ਕੋਈ ਰਹਿਬਰ ਹੋਵੇ, ਪਰ ਜਿਹਦੀ ਵਜ੍ਹਾ ਕਰਕੇ ਇਸ ਸੰਸਾਰ ਦੇ ਵਿੱਚ ਆਏ ਹਾਂ ਉਹਦੇ ਤੋਂ ਵੱਡਾ ਨਹੀਂ ਕੋਈ ਵੀ। ਮੈਂ ਉਹਨਾਂ ਨੂੰ ਫਿਰ ਗਰਸ ਕੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਨਹੀਂ, ਤੁਹਾਡੇ ਕੋਲੋਂ ਜਿਹੜਾ ਨੀਂਹ ਪੱਥਰ ਖਾਣਾ ਵਾ, ਕਿਉਂਕਿ ਮੇਰੇ ਪਿਓ ਤੋਂ ਵੱਡਾ ਦੁਨੀਆ ਦੇ ਉੱਤੇ ਅਤੇ ਮੇਰੀ ਮਾਂ ਤੋਂ ਵੱਡਾ ਮੇਰਾ ਕੋਈ ਹੋਰ ਰੱਬ ਨਹੀਂ, ਕਿਉਂਕਿ ਅਸਲ ਰੱਬ ਜਿਹੜਾ ਉਹ ਮੇਰਾ ਮਾਂ ਪਿਓ, ਜਿਨ੍ਹਾਂ ਦੀ ਵਜ੍ਹਾ ਕਰਕੇ ਮੈਂ ਸੰਸਾਰ ਦੇ ਉੱਤੇ ਆ ਗਈ। ਜੇ ਮੇਰੇ ਕੋਈ ਦੁਨੀਆ ਦਾ ਸੁੱਖ ਲੈ ਰਿਹਾ, ਜੇ ਮੈਂ ਦੁਨੀਆ ਦੇ ਸੇਵਾ ਕਰ ਰਿਹਾ ਤਾਂ ਉਹਨਾਂ ਦੀ ਵਜ੍ਹਾ ਕਰਕੇ ਕਰ ਰਿਹਾ। ਇਹ ਮੇਰੇ ਇਹ ਦਾਸ ਦੀ ਫੋਟੋ ਆ, ਇਹ ਮੇਰੇ ਫਾਦਰ ਸਾਹਿਬ ਆ, ਇਹ ਮੇਰੇ ਗ੍ਰੈਂਡ ਫਾਦਰ ਆ, ਦਾਦਾ ਜੀ ਆ, ਉਹ ਮੇਰੇ ਦਾਦਾ ਜੀ ਦੇ ਪਿਤਾ ਜੀ ਸਰਦਾਰ ਸਰੈਣ ਸਿੰਘ ਜੀ ਰਸਾਲਦਾਰ ਮੇਜਰ ਸੀ, ਅਤੇ ਉਹ ਸਰਦਾਰ ਕਿਸ਼ਨ ਸਿੰਘ ਜੀ ਸਰਦਾਰ ਸਰੈਣ ਸਿੰਘ ਦੇ ਪਿਤਾ ਸੀ, ਸਾਡੇ ਪੜਦਾਦੇ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਜੀ ਸਿਰਸਰ। ਇਸ ਕਰਕੇ ਸਤਿਗੁਰੂ ਨੇ ਬੜੇ ਚੰਗੇ ਪਰਿਵਾਰ ਦੇ ਵਿੱਚ ਜਨਮ ਦੇ ਕੇ ਅਤੇ ਚੰਗੇ ਪਾਸੇ ਹੀ ਲਾਇਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਇਹ ਸੇਵਾ ਵੀ ਹੈ ਹੁਣ ਜਿਹੜੀ ਬਜ਼ੁਰਗਾਂ ਵਾਰਸਾਂ ਦੀ ਮਿਲੀ ਆ, ਇਹ ਵੀ ਸਤਿਗੁਰੂ ਦੀ ਅਪਾਰ ਕਿਰਪਾ ਵਾ। ਜਿਹੜੇ ਗਰੀਬ ਪਰਿਵਾਰਾਂ ਦੇ ਆਨੰਦ ਕਾਰਜ ਜਿਹੜਾ ਵਾ ਉਹ ਵੀ ਨਿਰੰਤਰ, ਜਿਹੜਾ ਪਹਿਲਾਂ ਸਾਡੇ ਦਾਦਾ ਜੀ, ਮੇਰੀ ਨਾਨੀ, ਮੇਰੇ ਫਾਦਰ ਸਾਹਿਬ, ਮੇਰੀ ਦਾਦੀ, ਮਤਲਬ ਇਹ ਪੁਰਾਤਨ ਤੁਰਦੀ ਆ ਰਹੀ ਹੈ। ਫਿਰ ਮੇਰੇ ਪਿਤਾ ਜੀ, ਮੇਰੀ ਮਾਤਾ, ਉਹਦੇ ਤੋਂ ਬਾਅਦ ਫਿਰ ਮੈਨੂੰ ਇਹ ਵਿਰਸੇ 'ਚ ਮਿਲਿਆ ਕਿ ਜਿਹੜਾ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰਾਉਣਾ, ਔਰ ਥਾਂ ਥਾਂ ਦੇ ਉੱਤੇ ਜਿਹੜਾ ਵਾ ਜਾ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਤੱਕ ਲੜਕੀਆਂ ਦੇ ਆਨੰਦ ਕਾਰਜ ਸਤਿਗੁਰੂ ਨੇ ਕਰਵਾਏ ਆ ਔਰ ਸੰਗਤਾਂ ਨੇ ਸਹਿਯੋਗ ਦਿੱਤਾ। ਤੇ ਬਾਬਾ ਜੀ ਅਸੀਂ ਦੇਖ ਰਹੇ ਹਾਂ ਕਿ ਇੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਵਧੀਆ ਬਣਾਈ ਸੀ ਜੀ। ਤੇ ਬੇਨਤੀ ਇਸ ਤਰ੍ਹਾਂ ਵੀ ਜਦੋਂ ਦਾ ਕੋਈ ਸ਼ੈਤਾਨ ਅਨਸਰਾਂ ਨੇ ਜਿਹੜਾ ਵਾ ਉਹ ਗਲਤ ਕੰਮ ਕੀਤੇ, ਜਿਹਨੂੰ ਗੁਰੂ ਸਾਹਿਬ ਦੇ ਅੰਗ ਪਾੜੇ, ਬਹੁਤ ਸਾਰੀ ਜਿਹੜੇ ਰੌਲਾ ਰੱਪਾ ਪਿਆ, ਅਤੇ ਉਹਦੇ ਤੋਂ ਫਿਰ ਆਪਾਂ ਸਾਰੀ ਕਮੇਟੀ ਨੇ ਬਹਿ ਕੇ, ਸਾਰੇ ਸੂਝ ਪਤਵੰਤਿਆਂ ਨੇ ਬਹਿ ਕੇ ਜਿਹੜੀ ਸਲਾਹ ਕੀਤੀ ਕਿ ਜਿੰਨਾ ਚਿਰ ਮਹਾਰਾਜ ਦੇ ਦੋ ਸਰੂਪ ਹੀ ਇੱਥੇ, ਫਿਰ ਉਹ ਅਸੀਂ ਜਿਹੜੇ ਦੋਵੇਂ ਸਰੂਪ ਸੀ ਉਹ ਰਾਮਸਰ ਸਾਹਿਬ ਅੰਮ੍ਰਿਤਸਰ ਜਿਹੜੇ ਆ ਉੱਥੇ ਚੜਾ ਕੇ, ਅਤੇ ਉੱਥੇ ਮਹਾਰਾਜ ਗਾੜੀ ਦੁੱਖ ਦੇ ਬਹੁਤ ਵੱਡਾ ਵਾ ਵੀ ਗੁਰੂ ਤੋਂ ਵਿਛੋੜਾ ਜਿਹੜਾ ਇੱਕ ਘੜੀ ਵੀ ਨਹੀਂ ਚੱਲਿਆ ਜਾਂਦਾ। ਪਰ ਬੇਨਤੀ ਇਸ ਤਰ੍ਹਾਂ ਵਾ ਵੀ ਗਲਤ ਅਨਸਰ ਆ, ਸੀਸਿਆਂ ਦੇ ਕਮਰੇ ਸੀ, ਇਹ ਕਰਕੇ ਅਸੀਂ ਉੱਥੇ ਦੇ ਜਿੱਦਣ ਵੀ ਠੰਡ ਢੰਡੋਰਾ ਹੋ ਜਾਂਦਾ ਕੋਈ ਸ਼ਾਂਤੀ ਦਾ ਲੋਕਾਂ ਨੂੰ, ਮੈਂ ਤਾਂ ਸੰਗਤਾਂ ਨੂੰ ਇੱਕ ਪੈਗਾਮ ਦੇਣਾ ਚਾਹੁੰਦਾ ਵੀ ਇਹ ਦੁਨੀਆ ਦੇ ਲੋਕੋ, ਜਿਹੜਾ ਵਾ ਇਹ ਗੁਰੂ ਗ੍ਰੰਥ ਸਾਹਿਬ ਜਿਹੜਾ ਇਕੱਲਾ ਸਿੱਖਾਂ ਦਾ ਨਹੀਂ, ਇਹ ਸੰਸਾਰ ਦੇ ਹਰ ਵਿਅਕਤੀ ਦਾ ਵਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਦੂਸ਼ਣਬਾਜ਼ੀ ਨਹੀਂ ਕਿਸੇ ਦੇ ਉੱਤੇ ਕੀਤੀ ਗਈ, ਕੋਈ ਕਿਸੇ ਨੂੰ ਜਿਹੜਾ ਇਹੋ ਜਿਹਾ ਕੋਈ ਉਹਦੇ ਨਾਲ ਕੋਈ ਕਿਸੇ ਦੇ ਬਰਖਲਾਫ ਨਹੀਂ, ਕਿਸੇ ਮਜ਼ਹਬ ਦੇ ਕੋਈ ਵੀ। ਇਹਦੇ ਇੱਕ ਸਿੱਧੇ ਰਸਤੇ ਪਾਉਣ ਵਾਲਾ ਇੱਕ ਸੱਚਾ ਮਾਰਗ ਆ, ਅਤੇ ਸਭ ਤੋਂ ਲੇਟੈਸਟ ਗ੍ਰੰਥ ਆ, ਸਭ ਤੋਂ ਜਿਹੜਾ ਮੰਨਣਯੋਗ ਹੈ, ਜਿਹਨੂੰ ਇਹ ਨਾਸਾ ਨੇ ਵੀ ਅੱਜ ਅਮਰੀਕਾ ਦੇ ਵਿੱਚ ਮੰਨਿਆ। ਅਤੇ ਤੁਸੀਂ ਜਿਹੜੇ ਇਹ ਮਤਸਵੀ ਲੋਕ ਜਿਹੜੇ ਇਹੋ ਜਿਹੀਆਂ ਕੁਝ ਹਰਕਤਾਂ ਕਰਦੇ ਹੋ, ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਗ੍ਰੰਥ ਸਾਹਿਬ ਸਾਡਾ ਇਕੱਲਿਆਂ ਦਾ ਨਹੀਂ, ਕੋਈ ਸਿੱਖਾਂ ਦਾ ਨਹੀਂ ਇਕੱਲਿਆਂ ਦਾ, ਇਹਦੇ ਕੁੱਲ ਲਕਾਈ ਦਾ, ਕੁੱਲ ਸੰਸਾਰ ਦਾ। ਔਰ ਥੋੜ੍ਹੇ ਸਮੇਂ ਤੱਕ ਹੀ ਜਿਹੜਾ ਸਾਰਾ ਸੰਸਾਰ ਵੀ ਇਸ ਚੀਜ਼ ਨੂੰ ਮੰਨ ਜੂਗਾ, ਔਰ ਮੰਨ ਰਹੇ ਆ ਜਿੰਨੇ ਵੀ ਕਥਾਵਾਦ, ਕੀਰਤਨੀਏ, ਜਿੰਨੇ ਅੰਗਰੇਜ਼, ਬਹੁਤ ਜਿਹੜੇ ਅਕਲਮੰਦ ਲੋਕ ਹੈ, ਜਦੋਂ ਇਹਦਾ ਅਧਿਐਨ ਕਰਦੇ ਤਾਂ ਉਹ ਕਹਿੰਦੇ ਆ ਵੀ ਜੋ ਆਦ ਸੱਚ, ਜਗਾਤ ਸੱਚ, ਹੈ ਵੀ ਸੱਚ, ਅਤੇ ਨਾਨਕ ਹੋਸੀ ਵੀ ਸੱਚ। ਇਹ ਬਹੁਤ ਵੱਡੀ ਗੱਲ ਆ, ਅਤੇ ਮੈਂ ਉਹ ਸਾਰਿਆਂ ਨੂੰ ਪੈਗਾਮ ਦਊਂ ਵੀ ਤੁਸੀਂ ਸਾਰੇ ਜਿਹੜੇ ਇਹਨਾਂ ਨੂੰ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਅਤੇ ਆਪਾਂ ਨਿਰੰਤਰ ਹੋ ਕੇ ਸੇਵਾ ਕਰੀਏ। ਇਹ ਮੇਰੀ ਬੇਨਤੀ ਹੈ ਜੀ।
ਬਾਬਾ ਬਹੁਤ ਧੰਨਵਾਦ। ਹਾਂਜੀ ਬਾਬਾ ਜੀ, ਜਿਹੜਾ ਬਿਰਧ ਆਸ਼ਰਮ ਤੁਸੀਂ ਚਲਾ ਰਹੇ ਹੋ ਤੇ ਇਹਦਾ ਨਾਮ ਜਿਹੜਾ ਤੁਸੀਂ ਭਾਈ ਕਨ੍ਹਈਆ ਜੀ ਦੇ ਨਾਮ ਤੋਂ ਰੱਖਿਆ ਹੈ, ਹਾਂਜੀ। ਤੇ ਇਹਦਾ ਕੀ ਮਕਸਦ ਸੀਗਾ? ਮਕਸਦ ਕੋਈ ਨਹੀਂ, ਮਕਸਦ ਇਹ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਭਾਈ ਕਨ੍ਹਈਆ ਜੀ ਦਾ ਜਿਹੜਾ ਸੀ ਉਹਨਾਂ ਦਾ ਵਿਊ ਇਹ ਸੀ ਵੀ ਜਿੱਥੇ ਜਾਤ ਪਾਤ ਰੰਗ ਨਸਲ ਦਾ ਕੋਈ ਵਿਤਕਰਾ ਨਾ ਹੋਵੇ, ਕਿਸੇ ਪ੍ਰਾਣੀ ਦੇ ਨਾਲ ਇੱਕ ਇਨਸਾਨੀਅਤ, ਕੋਈ ਵੀ ਬੰਦਾ, ਮੈਂ ਇੱਕ ਗੱਲ ਕਰਨੀ ਚਾਹੂੰਗਾ ਆਪ ਜੀ ਦੇ ਮਾਧਿਅਮ ਅਨੁਸਾਰ ਕਿ ਕੋਈ ਵੀ ਇਨਸਾਨ ਜਿਹੜਾ ਵਾ, ਕੋਈ ਵੀ ਇਨਸਾਨ ਜਿਹੜਾ ਨਾ ਉਹ ਨਾਮ ਜਪ ਕੇ ਵੇਖ ਲਵੇ। ਇਹ ਕੋਈ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜਾ ਵੀ ਨਾਮ ਸਿਮਰਨ ਵਾਲਾ ਹੋਵੇ, ਜਿਹਦਾ ਮਾਂ ਪਿਓ ਨਾਮ ਸਿਮਰਨ ਵਾਲਾ ਹੋਵੇ, ਕੋਈ ਵੀ ਬੰਦਾ, ਉਹਦੇ ਅੰਦਰੋਂ ਦੂਜ ਦਵੈਤ ਖਤਮ ਹੋ ਜਾਂਦੀ, ਈਰਖਾ ਖਤਮ ਹੋ ਜਾਂਦੀ। ਜਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਆਹ ਜੇਬ ਜਿਹੜੀ ਹੈ ਇਹ ਮੇਰੀ ਹੈ ਤੇ ਮੈਂ ਕਿੱਦਾਂ ਕੱਟੂੰਗਾ, ਮੇਰਾ ਜਦੋਂ ਇਸੇ ਤਰ੍ਹਾਂ ਹੀ ਇਹ ਭਾਈ ਕਨ੍ਹਈਆ ਜੀ ਦੀ ਕਿਰਪਾ ਸਦਕਾ ਇਹ ਮੁੜ ਤੋਂ ਹੀ ਬਚਪਨ ਤੋਂ ਹੀ ਜਿਹੜਾ ਨਾਮ ਸਿਮਰਨ ਦੇ ਵੱਲ ਧਿਆਨ ਸੀ, ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ। ਚੰਗੇ ਪਿਓ ਦੇ ਜਿਹੜੇ ਬੱਚੇ ਆ ਉਹ ਵੀ ਗਿਆਨੀ ਸੀ, ਬੜੇ ਚੰਗੇ ਵਿਚਾਰਾਂ ਵਾਲੇ ਸੀ ਬਜ਼ੁਰਗ ਸਾਡੇ। ਮੇਰੀ ਮਾਤਾ ਵੀ ਜਿਹੜੀ ਉਹ ਵੀ ਬਹੁਤ ਪਾਠ ਨਿਤਨੇਮਨ ਅਤੇ ਲੜੀਵਾਰ ਜਿਹੜੇ ਆ 5-5 7-7 ਅਖੰਡ ਪਾਠ ਤੇ ਗਰੀਬੀ ਦਾਵੇ ਦੇ ਵਿੱਚ ਹੁੰਦਿਆਂ ਹੋਇਆਂ ਵੀ ਕਰਵਾਏ ਆ। ਇੰਨੀ ਉਹਨਾਂ ਦੀ ਕਿਰਪਾ ਸੀ। ਇਸ ਕਰਕੇ ਮੇਰੇ ਮਨ 'ਚ ਵੀ ਅਸੀਂ ਉਹ ਸੰਸਥਾ ਬਣਾਈਆਂ ਜਿਹਦੇ ਵਿੱਚ ਕੋਈ ਜਾਤ ਪਾਤ, ਕੋਈ ਰੰਗ ਨਸਲ ਦਾ, ਅਤੇ ਫਿਰ ਬਹੁਤ ਸਾਰਿਆਂ ਨੂੰ ਵੇਖਣ ਤੋਂ ਬਾਅਦ ਫਿਰ ਇੱਕ ਭਾਈ ਕਨ੍ਹਈਆ ਜੀ ਦਾ ਇਹੋ ਜਿਹਾ ਟਾਈਟਲ ਜਿਹੜਾ ਉਹ ਮੇਰੇ ਦਿਮਾਗ 'ਚ ਆਇਆ ਵੀ ਇੱਕ ਉਹ ਹੀ ਜਿਨ੍ਹਾਂ ਦੀ ਸੋਚ ਜਿਹੜੀ ਸੀ ਉਹ ਮੇਰੇ ਨਾਲ ਰਲਦੀ ਆ। ਇਹ ਕਰਕੇ ਮੈਂ ਉਹਨਾਂ ਦੇ ਚਰਨਾਂ ਦਾ ਓਟ ਆਸਾ ਲੈ ਕੇ ਅਤੇ ਉਹਨਾਂ ਦਾ ਨਾਮ ਰੱਖ ਕੇ ਇਹ ਬਿਰਧ ਆਸ਼ਰਮ ਜਿਹੜਾ ਸਟਾਰਟ ਕੀਤਾ। ਤੇ ਇਸ ਵੇਲੇ ਬਾਬਾ ਜੀ ਤੁਹਾਡੇ ਕੋਲ ਇੱਥੇ ਕਿੰਨੇ ਕੁ ਬਜ਼ੁਰਗ ਨੇ? ਇੱਥੇ ਮਹਾਰਾਜ ਦੀ ਕਿਰਪਾ ਨਾਲ ਇਸ ਵੇਲੇ 50 ਪੁਰਾਣੀ ਸਾਡੇ ਕੋਲ ਜੀ, 50-55 ਹੈਗੇ ਆ। ਅਤੇ ਜਿਹੜੇ ਸੇਵਾਦਾਰ ਪਾਲੀਏ ਵਿੱਚ ਪਾ ਕੇ ਤੇ 100 ਬੰਦੇ ਦਾ ਜਿਹੜਾ ਵਾ ਡੇਲੀ ਗੁਰੂ ਕਾ ਲੰਗਰ ਜਿਹੜਾ ਵਾ ਇਹ ਚੱਲਦਾ। ਹਾਂਜੀ, ਆਈਆਂ ਗਈਆਂ ਸੰਗਤਾਂ ਵੀ ਜਿਹੜੀਆਂ ਉਹ ਆਉਂਦੀਆਂ ਜਾਂਦੀਆਂ ਵਾ। ਜਦੋਂ ਦਾ ਆਪਣੇ ਕਿੰਨੀਆਂ ਬੀਬੀਆਂ ਤੇ ਕਿੰਨੇ ਬਜ਼ੁਰਗ ਨੇ ਤੁਹਾਡੇ? ਇੰਨਾ ਕੋਈ ਪਤਾ ਨਹੀਂ ਲੱਗਦਾ। ਇਹਦੇ ਤੁਹਾਡੇ ਸਾਹਮਣੇ ਆ, ਸਾਰੇ ਕਮਰਿਆਂ 'ਚ ਪਏ, ਕੋਈ ਮਰੀਜ਼ ਜਿਹੜੇ ਡਿੱਗੇ ਆ, ਕੁਝ ਆ ਜਿਹੜੇ ਤੁਰੇ ਫਿਰਦੇ ਆ ਤੁਹਾਡੇ ਸਾਹਮਣੇ ਆ, ਕੋਈ ਹੋਰ ਵੀ ਤੁਹਾਨੂੰ ਕਮਰਿਆਂ 'ਚ ਵਿਖਾਉਣੇ ਆ ਸਾਰੇ ਜਿਹੜੇ ਬਜ਼ੁਰਗ ਆ। ਇਹ ਬੜੀ ਸਤਿਗੁਰੂ ਦੀ ਕਿਰਪਾ ਵਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾਂਦਾ। ਇਹਦੇ ਦਾਖਲ ਅੱਜ ਵੀ 2 ਮਰੀਜ਼ ਹੋਏ ਆ। ਇਸ ਕਰਕੇ ਹੁਣ ਜਿਉਂ ਸਿਆਲ ਆਉਣਾ ਵਾ, ਇੱਕ ਕੋਈ ਕਮਰਾ ਜਿਹੜਾ ਵਾ ਮਤਲਬ ਕਮਰਿਆਂ ਤੋਂ ਹੀ ਵੱਧ ਹੋ ਜਾਂਦੇ, ਕਮਰੇ ਸਾਡੇ ਕੋਲ ਥੋੜ੍ਹੇ ਆ। ਮੈਂ ਸਮਾਜ ਸੇਵੀ ਸੰਸਥਾਵਾਂ ਅਤੇ NRI ਵੀਰਾਂ ਨੂੰ ਅਪੀਲ ਕਰਦਾ ਵਾਂ, ਬੇਨਤੀ ਕਰਦਾ ਵਾਂ। ਵੇਖੋ ਗੱਲ ਇਸ ਤਰ੍ਹਾਂ ਵਾ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਵਾ 5 ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਹ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਇਹ ਛੋਟੇ ਤੋਂ ਬਹੁਤ ਵੱਡਾ ਉਪਰਾਲਾ ਵਾ। ਕਿਉਂਕਿ ਹੁਣ ਇੰਨੀ ਜਿਹੜੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਰਹੀ ਆ, ਬਜ਼ੁਰਗ ਆ ਰਹੇ ਆ, ਮੇਰਾ ਨਹੀਂ ਜੀ ਕਰਦਾ ਕਿਸੇ ਨੂੰ ਮੈਂ ਆਖਾਂ ਵੀ ਤੂੰ ਇੱਥੋਂ ਸੰਸਥਾ 'ਚ ਵੀ ਅਸੀਂ ਤੈਨੂੰ ਨਹੀਂ ਰੱਖਣਾ, ਜਾਂ ਤੂੰ ਕੋਈ ਧੰਨਵਾਨ ਹੋਵੇਗਾ ਤੇ ਫਿਰ ਤੈਨੂੰ ਰੱਖਣਾ। ਇੱਥੇ ਫਰੀ ਵਾਲੇ ਸਾਡੇ ਕੋਲ ਬਜ਼ੁਰਗ ਆ। ਇਸ ਕਰਕੇ ਬਈ ਵੱਧ ਤੋਂ ਵੱਧ ਜਿਹੜਾ ਸਹਿਯੋਗ ਦਿਓ, ਭਾਵੇਂ ਇੱਕ ਬਜ਼ੁਰਗ ਦਾ ਹੀ ਖਰਚਾ ਚੁੱਕੋ। ਆਪਾਂ ਕਮਰੇ ਬਣਾਉਣੇ ਆ, ਕਮਰਿਆਂ ਕੋਲੋਂ ਤੰਗੀ ਆ ਬਹੁਤ ਜ਼ਿਆਦੀ ਇੱਥੇ। ਜਿਹੜਾ ਇਹਦੇ ਤੇ ਰੋਟੀ ਦਾ ਸਾਨੂੰ ਇੱਥੇ ਪੈ ਲਾਰੇ ਵੀ ਕਿਹੜੇ ਤਰੀਕੇ ਦੇ ਨਾਲ ਜਿਹੜਾ ਵੇ ਆਪਾਂ ਜਿਹੜਾ ਵੱਡਿਆ ਪ੍ਰੋਗਰਾਮ ਹੈ ਇਹਨੂੰ ਕਿੱਦਾਂ ਨੇਪਰੇ ਚਾੜੀਏ। ਇਸ ਕਰਕੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਬੰਦੇ ਜਿਹੜਾ ਇਹਨੂੰ ਸਹਿਯੋਗ ਦਿਓ। ਇਹ ਸੰਸਥਾ ਤੁਹਾਡੀ ਆ, ਤੁਹਾਡੀ ਰਹਿਣੀ ਆ। ਇਹ ਮੈਂ ਕੋਈ ਹਿੱਕ ਤੇ ਧਰ ਕੇ ਖੜਨ ਵਾਲੀ ਚੀਜ਼ ਨਹੀਂ। ਨਾ ਮੈਨੂੰ ਕੋਈ ਲਾਲਚ ਆ ਮੈਨੂੰ ਵੀ ਮੈਂ ਵਧੀਆ ਕੱਪੜੇ ਪਾਉਣੇ ਆ, ਜਾਂ ਮੈਂ ਵਧੀਆ ਜੁੱਤੀਆਂ ਲੈਣੀਆਂ, ਜਾਂ ਮੈਂ ਵਧੀਆ ਗੱਡੀਆਂ ਮੋਟਰਾਂ ਲੈਣੀਆਂ। ਮੈਨੂੰ ਤਾਂ ਇੱਕੋ ਇਸ਼ਕ ਆ ਵੀ ਸਿਰਫ ਜਿਹੜਾ ਵੀ ਮੈਂ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਆ। ਅਤੇ ਤੁਸੀਂ ਵੀ ਨਾਲ ਮੇਰੇ ਮੋਢੇ ਦਾ ਮੋਢਾ ਢਾ ਕੇ ਤੇ ਸੇਵਾ ਕਰੋ, ਤਾਂ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਭਾਈ ਕਨ੍ਹਈਆ ਜੀ ਤੁਹਾਡੀਆਂ ਸਰਬੱਤ ਦੀਆਂ, ਸੁਣਨ ਵਾਲਿਆਂ ਦੀਆਂ, ਸਾਰਿਆਂ ਦੀਆਂ ਝੋਲੀਆਂ ਭਰਨ, ਤੁਹਾਨੂੰ ਏਕ ਤੋਂ ਨੇਕ ਕਰਨ। ਹੁਣ ਮੇਰਾ ਜਿਹੜਾ ਇੱਕ ਛੋਟਾ ਜਿਹਾ ਟੈਲੀਫੋਨ ਨੰਬਰ ਆ ਉਹ ਨੋਟ ਕਰ ਲਓ, ਜਿਹੜਾ 98-158-05363, 98-158-05363। ਇਹ ਬਿਰਧ ਘਰ ਭਾਈ ਕਨ੍ਹਈਆ ਜੀ ਦਾ ਫੋਨ ਨੰਬਰ ਆ। ਅਤੇ ਵੈਬਸਾਈਟ ਆ www.bkjsociety.org। ਅਤੇ ਜਿਹੜੀ ਹੈਗੀ ਜੇ ਫੇਸਬੁੱਕ ਆ ਉਹ ਹੈਗੀ ਜੇ BKG ਬਿਰਧ ਘਰ। ਇਹ ਕਰਕੇ ਇਹਨਾਂ ਨੂੰ ਕਿਉਂਕਿ ਅੱਜ ਮੀਡੀਆ ਦਾ ਯੁੱਗ ਆ, ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਮੇਰੇ ਨਾਲ ਸੰਪਰਕ ਕਰਨਾ ਵਾ ਉਹ ਕਰੋ। ਅੱਗੇ ਵਾਹਵਾ ਧਿਆਨ ਦਿੰਦੇ ਸੀ ਬਾਹਰੋਂ ਵੀ ਪ੍ਰੇਮੀ ਅਤੇ ਇੱਥੋਂ ਵੀ। ਹੁਣ ਪਤਾ ਨਹੀਂ ਕੁਝ ਸਮੇਂ ਤੋਂ ਜਿਹੜੇ ਸਾਧੂਆਂ ਸੰਤਾਂ ਦੀਆਂ ਕੋਈ ਆਪਣੀਆਂ ਹੀ ਗਲਤੀਆਂ ਹੁੰਦੀਆਂ ਜਿਹੜੀਆਂ ਜਿਹਦੇ ਕਰਕੇ ਸਾਰਿਆਂ ਦਾ ਨੁਕਸਾਨ ਹੁੰਦਾ। ਮੈਂ ਸਾਰਿਆਂ ਨੂੰ
ਜਿਹੜਾ ਵਾ ਤਹਿ ਦਿਲੋਂ ਤੇ ਭਾਈ ਕਨ੍ਹਈਆ ਜੀ ਬਿਰਧ ਘਰ 'ਚ ਤੁਹਾਡੇ ਆਉਣ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੀਬੀ ਜੀ, ਤੁਹਾਡਾ ਨਾਮ ਕੀ? ਅਮਰਤ ਕੌਰ ਜੀ। ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਮਜੀਠਾ ਰੋਡ। ਮਜੀਠਾ ਰੋਡ, ਅੰਮ੍ਰਿਤਸਰ। ਹਾਂਜੀ। ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ? ਮੇਰਾ ਜੀ ਆਪਣਾ ਪਰਿਵਾਰ ਤਾਂ ਨਹੀਂ, ਮੈਂ ਆਪਣੇ ਭੈਣ ਭਰਾਵਾਂ ਕੋਲ ਰਹਿੰਦੀ ਸੀ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬਿਰਧ ਆਸ਼ਰਮ 'ਚ? ਮੈਂ 2005 ਚ ਆਈ ਹਾਂ ਜੀ। ਤੇ ਕੀ ਕਹਿਣਾ ਚਾਹੋਗੇ ਤੁਸੀਂ? ਇਹ ਬਾਬਾ ਜੀ ਦੀ ਏਡੀ ਵੱਡੀ ਸੇਵਾ ਕਰ ਰਹੇ ਨੇ ਬਜ਼ੁਰਗਾਂ ਦੀ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ ਸੇਵਾ ਕਰ ਰਹੇ ਆ, ਪ੍ਰਸ਼ਾਦਾ ਵੀ ਬਹੁਤ ਚੰਗਾ ਮਿਲ ਰਿਹਾ, ਫਲ ਫਰੂਟ ਵੀ ਹਰ ਇੱਕ ਖਰਚਾ ਸਾਰਾ ਬਾਬਾ ਜੀ ਕਰਨ ਰਹੇ। ਤਾਂ ਸਾਨੂੰ ਘਰ ਨਾਲੋਂ ਇੱਥੇ ਜ਼ਿਆਦਾ ਆਰਾਮ ਹੈ। ਉਹ ਜੀ ਉਹਨਾਂ ਬੱਚਿਆਂ ਨੂੰ ਦੇਖੋ, ਮਾਤਾ ਪਿਤਾ ਨੇ ਇੰਨੀ ਸੇਵਾ ਕੀਤੀ ਹੁੰਦੀ ਹੈ, ਇੰਨੀਆਂ ਉਮੀਦਾਂ ਹੁੰਦੀਆਂ ਕਿ ਸਾਡੇ ਬੱਚੇ ਸਿਆਣੇ ਹੋ ਕੇ ਤੇ ਸਾਨੂੰ ਸਾਂਭਣਗੇ, ਤੇ ਉਹ ਫਿਰ ਜਦੋਂ ਲਾਪਰਵਾਹੀ ਕਰਦੇ ਤੇ ਮਾਪੇ ਦੁਖੀ ਹੋ ਕੇ ਫਿਰ ਬਾਬਾ ਜੀ ਕੋਲ ਆ ਜਾਂਦੇ। ਇਹ ਉਹਨਾਂ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਵੱਡੀ ਲਾਪਰਵਾਹੀ ਹੈ ਤੇ ਉਹਨਾਂ ਦੀ ਗਲਤੀ ਹੈ। ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਮਾਪੇ। ਬਿਲਕੁਲ। ਤੁਹਾਡਾ ਨਾਮ? ਨੱਥਾ ਰਾਮ ਜੀ। ਇਹ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ? ਡਿਸਟ੍ਰਿਕਟ ਜਲੰਧਰ। ਜਲੰਧਰ ਦੇ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬਿਰਧ ਆਸ਼ਰਮ 'ਚ? 98 ਚ ਆਇਆ ਸੀ। ਇਹ ਤਾਂ ਤੁਹਾਨੂੰ ਛੱਡ ਕੇ ਗਿਆ ਸੀਗਾ? ਮੇਰੀ ਸਿਸਟਰ। ਤੇ ਕਿਹੜੇ ਮੈਂਬਰ ਨੇ ਤੁਹਾਡੇ ਪਰਿਵਾਰ 'ਚ? ਪਰਿਵਾਰ 'ਚ ਤੇ ਜੀ ਅਸੀਂ 6 ਭਰਾ ਸੀ, 6 'ਚ ਹੁਣ ਮੈਂ ਹੀ ਰਹਿ ਗਿਆ ਗੱਲਾਂ, ਬਾਕੀ ਭੈਣਾਂ 2 ਹੈਗੀਆਂ, ਆਪੋ ਆਪਣੇ ਘਰ। ਦੇਖੋ ਜੀ, ਇਸ ਤਰ੍ਹਾਂ ਹੋਇਆ ਕਿ ਇੰਨਾ ਹੀ ਵੀਰਾਂ ਨੂੰ ਅਸੀਂ ਇਹੋ ਜਿਹੀ ਅਪੀਲ ਕਰਾਂਗੇ ਕਿ ਐਡਾ ਵੱਡਾ ਪ੍ਰੋਜੈਕਟ ਹੈ, ਮਤਲਬ ਸੇਵਾ ਕਰਦੇ ਆ ਬਜ਼ੁਰਗਾਂ ਦੀ, ਹਰ ਇੱਕ ਤਰ੍ਹਾਂ ਦੀ ਸਹੂਲਤ ਦਿੰਦੇ ਆ, ਤੇ ਉਹ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਮਤਲਬ ਹੈਲਪ ਕਰਨ ਤਾਂ ਕਿ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਸੇਵਾ ਵਿੱਚ। ਹਾਂਜੀ ਬਾਬਾ ਜੀ, ਤੁਹਾਡਾ ਨਾਮ? ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਜੀ। ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਬਾਬਾ ਜੀ? ਬੈਤਾ ਰੋਡ ਤੇ ਰਸੂਲਪੁਰ ਕਨਾਡਾ ਰੋਡ। ਤੇ ਕਿਵੇਂ ਤੁਹਾਡਾ ਇੱਥੇ ਆਉਣਾ ਹੋਇਆ ਬਿਰਧ ਆਸ਼ਰਮ ਦੇ ਵਿੱਚ? ਹਾਂ, ਭਾਈ ਕਨ੍ਹਈਆ ਆਏ ਇੱਥੇ 20 ਸਾਲ 22 ਹੋ ਗਏ। ਨਹੀਂ, ਕਿਵੇਂ, ਕੌਣ ਛੱਡ ਕੇ ਗਿਆ ਸੀਗਾ ਤੁਹਾਨੂੰ? ਤੁਹਾਡੇ ਪਰਿਵਾਰ 'ਚ ਕਿਹੜੇ ਮੈਂਬਰ ਮੈਂ ਨੇ? ਆਪ ਹੀ ਇਹਨਾਂ ਦੀ ਸੰਸਾ ਸੁਣ ਕੇ ਮੈਂ ਆਪ ਹੀ ਆ। ਤੇ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਫੈਮਿਲੀ 'ਚ ਕੌਣ ਕੌਣ ਹੈ? ਫੈਮਿਲੀ ਨਹੀਂ ਮੇਰੀ ਹੈਗੀ, ਭਰਾ ਹੈਗੇ। ਠੀਕ ਹੈ ਜੀ। ਹਾਂਜੀ। ਤੇ ਬਾਬਾ ਜੀ ਐਡੀ ਵੱਡੀ ਸੇਵਾ ਕਰ ਰਹੇ ਨੇ ਬਜ਼ੁਰਗਾਂ ਦੀ, ਤੇ ਇਹਨਾਂ ਦੀ ਸੇਵਾ ਬਾਰੇ ਤੁਸੀਂ ਕੀ ਕਹੋਗੇ? ਬਹੁਤ ਵਧੀਆ ਰਹਿਣ ਬਹਿਣ ਨੂੰ, ਨਹਾਉਣ ਧੋਣ ਨੂੰ ਸਭ ਕੁਝ ਇੱਥੇ ਆਰਾਮ ਆ, ਕੋਈ ਕਿਸੇ ਦੀ ਪ੍ਰੋਬਲਮ ਨਹੀਂ ਆਪਾਂ ਨੂੰ। ਮੈਂ ਬਿੱਲਾ ਸਿੰਘ, ਮੇਰਾ ਨਾਮ ਬਿੱਲਾ ਸਿੰਘ ਹੈ, ਪਿੰਡ ਮੇਰਾ ਸ਼ਾਹਨਗਰ ਟਾਰੀ ਦੇ ਲਾਗੇ ਆ। ਮੈਂ ਆਪਣੇ ਘਰ ਤੋਂ ਆਇਆ ਕੋਈ ਨਾਰਾਜ਼ ਹੋ ਕੇ। ਕਿੰਨਾ ਚਿਰ ਤੁਹਾਨੂੰ ਇੱਥੇ ਹੋ ਗਿਆ ਜੀ? ਮੈਨੂੰ ਇੱਥੇ 17-18 ਸਾਲ ਹੋ ਗਏ। 17-18 ਸਾਲ। ਤੇ ਤੁਹਾਡੇ ਪਰਿਵਾਰ 'ਚ ਕੌਣ ਕਿਹੜੇ ਮੈਂਬਰ ਨੇ? ਕੌਣ ਤੁਹਾਨੂੰ ਇੱਥੇ ਛੱਡ ਕੇ ਗਿਆ ਸੀਗਾ? ਮੇਰਾ ਭਰਾ ਭਰਜਾਈ ਆ ਤੇ ਆਪਣਾ ਨਹੀਂ ਮੇਰਾ ਕੋਈ ਵੀ। ਤੇ ਤੁਹਾਡੀ ਵਾਈਫ, ਤੁਹਾਡੀ ਪਤਨੀ ਜਾਂ ਬੇਟੇ? ਉਹਨੇ ਬੇਟੇ ਨਹੀਂ, ਬੱਚਾ ਨਹੀਂ ਹੋਇਆ ਤੇ ਘਰ ਦੀ ਹੈਗੀ। ਤੇ ਵਾਈਫ ਤੁਹਾਡੀ? ਵਾਈਫ ਹੈਗੀ। ਭਰਾ ਦਾ ਬੱਚਾ ਲੈ ਕੇ ਬਣਾਇਆ ਸੀ ਤੇ ਉਹਨੇ ਵੀ ਧੱਕਾ ਦੇ ਦਿੱਤਾ ਜਦੋਂ ਰੋਟੀ ਆਇਆ। ਠੀਕ ਹੈ ਜੀ। ਤੇ ਬਾਬਾ ਜੀ ਏਡੀ ਵੱਡੀ ਸੇਵਾ ਇੱਥੇ ਕਰ ਰਹੇ ਨੇ ਬਿਰਧ ਆਸ਼ਰਮ ਦੀ, ਤੇ ਕੀ ਤੁਸੀਂ ਇਹਨਾਂ ਦੀ ਸੇਵਾ ਬਾਰੇ ਕਹਿਣਾ ਚਾਹੋਗੇ? ਕਿਵੇਂ ਇੱਥੇ ਦੇਖਭਾਲ ਕੀਤੀ ਜਾਂਦੀ ਹੈ? ਕਿਵੇਂ ਤੁਹਾਡਾ ਖਿਆਲ ਰੱਖਿਆ ਜਾਂਦਾ ਹੈ? ਹਰ ਇੱਕ ਬਿਮਾਰ ਹੁੰਦੇ ਹੋ ਜਦੋਂ, ਮੈਡੀਕਲ ਫੈਸਿਲਿਟੀ ਵੀ ਤੁਹਾਨੂੰ ਵਧੀਆ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹਦੇ ਬਾਰੇ ਕੀ ਕਹੋਗੇ? ਉਹ ਵੇਖੋ ਜੀ, ਸਾਨੂੰ ਇਹ ਟਾਈਮ ਨਾਲ ਰੋਟੀ ਪਾਣੀ ਮਿਲਦੇ ਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬਿਰਧ ਆਸ਼ਰਮ 'ਚ ਸੇਵਾ ਕਰਦੇ ਆ? ਬਾਬਾ ਜੀ ਕੋਲ ਹੋ ਗਿਆ 20-25 ਸਾਲ ਹੋ ਗਏ। 20-25 साल। ਤੇ ਕਿਵੇਂ, ਕੀ ਸੇਵਾ ਕਰਦੇ ਹੋ ਤੁਸੀਂ ਇੱਥੇ? ये तो हमारा ऐसे शुरू से आए ना, ऐसे बाबा जी और से हुआ ना, तो जो पहले बुजुर्गों को नहलाना खिलाना, बुजुर्गों को कपड़े लत्ते धोना, लेटरिन बाथरूम साफ करना, और उसके बाद फिर बाबा जी ने मैंने जैसे चले थे और कर लेते हैं तो गड्डी से गड्डी चला बाहर, फिर गड्डी चलाने लग गए।